ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ। ਆਓ ਜਾਣਦੇ ਹਾਂ ਪਿੰਡ ਸ਼ਕੂਰ ਦਾ ਇਹ ਨਾਮ ਕਿਵੇਂ ਪਿਆ। ਤਹਿਸੀਲ ਫਿਰੋਜ਼ਪੁਰ ਦਾ ਪਿੰਡ ਸ਼ਕੂਰ ਫਿਰੋਜ਼ਪੁਰ ਮੁਦਗੀ ਸੜਕ ਤੇ ਸਥਿਤ ਹੈ ਅਤੇ ਰੇਲਵੇ ਸਟੇਸ਼ਨ ਗੋਲੇਵਾਲਾ ਤੋਂ 5 ਕਿਲੋਮੀਟਰ ਦੂਰ ਹੈ। ਇਸ ਪਿੰਡ ਦਾ ਨਾਂ ਪਿੰਡ ਵਿੱਚ ਮੌਜੂਦ ਖਾਨਗਾਹ ਪੀਰ ਸੰਜਦ ਸ਼ਕੂਰੇ ਸ਼ਾਹ ਦੇ ਨਾਂ ਤੇ ਪਿਆ। ਪਹਿਲੇ ਪਿੰਡ ਦੀ ਜ਼ਮੀਨ ਰਿਆਸਤ ਫਰੀਦਕੋਟ ਵਿੱਚ ਸੀ ਅਤੇ ਗੈਰ ਆਬਾਦ ਸੀ। ਇਸ ਜਗ੍ਹਾ ਤੇ ਮੱਲਵਾਲ ਤੇ ਮੁਸਲਮਾਨ ਕਿਸੇ ਨੂੰ ਟਿਕਣ ਨਹੀਂ ਦਿੰਦੇ ਸਨ। ਮਹਾਰਾਜਾ ਫਰੀਦਕੋਟ ਨੇ ਇਸ ਜਗ੍ਹਾ ਨੂੰ ਆਬਾਦ ਕਰਨ ਲਈ ਸਿੱਧੂ ਬਰਾੜਾ, ਜੋ ਕਿ ਭੋਖੜੀ ਤੋਂ ਆਏ, ਨੂੰ ਕਿਹਾ। ਬਰਾੜਾ ਨੇ ਮੁਸਲਮਾਨਾਂ ਦੇ ਸਰਦਾਰ ਨੂੰ ਮਾਰ ਦਿੱਤਾ ਤੇ ਪਿੰਡ ਵਸਾਇਆ। ਪਰ ਪਿੰਡ ਤੇ ਕੋਈ ਨਾ ਕੋਈ ਆਫਤ ਆ ਜਾਂਦੀ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਇੱਕ ਗੈਬੀ ਆਵਾਜ਼ ਸੁਣੀ ਕਿ ਪਿੰਡ ਨੂੰ ਕਬਰ ਤੇ ਪੈਰਾਂ ਵੱਲ ਬੰਨੋ ਤਾਂ ਕਾਮਯਾਬੀ ਮਿਲੇਗੀ। ਉਸ ਤੋਂ ਬਾਅਦ ਮੌਜੂਦਾ ਪਿੰਡ ਕਬਰ ਤੇ ਦੱਖਣ ਵੱਲ ਬੰਨਿਆ ਗਿਆ ਤੇ ਪੀਰ ਦੇ ਨਾਂ ਤੇ ਪਿੰਡ ਦਾ ਨਾਂ ਸ਼ਕੂਰ ਰੱਖਿਆ ਗਿਆ। ਪਿੰਡ ਵਿੱਚ ਬਹੁਤੇ ਘਰ ਜੱਟਾਂ ਤੇ ਗੋਤ ਸਿੱਧੂ ਬਰਾੜਾਂ ਦੇ ਹਨ। ਬਾਕੀ ਵਸੋਂ ਹਰੀਜਨਾਂ, ਰਾਮਦਾਸੀਏ, ਸਿੱਖ, ਮਿਸਤਰੀ ਅਤੇ ਤਰਖਾਣਾਂ ਦੀ ਹੈ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।